پورے حجت خدا بسم اللہ الرحمن الرحیم اللہم کل ولی کا لو حجت ابن الحسن علیہ السلام صلوات علیہ و آلہ فی حاض ساتم و فی کل سات ولیم و حافظم و قائدم و ناصرم و دلیلم و عنا عطا تسکنہ و ارزق طوان و تمتعہو فیہا طویلا مالک جتنے حاضر بیٹھن گناہ معاف فرما اگر کوئی بھی اولاد ہے تو اولاد نرین عطا فرما اگر کوئی بیمار ہے تو صحت کامل عطا فرما پاکلا ساڈے بار میں ہادی دا ضرور جلد از جلد عطا فرما پاکلا جتے جتے مجلوم کر وہ بلا دا ذکر ہوندا پے اپنے ماتمی مجلس پڑھن والے ہر کسی کو اپنے حفظ و امان وچ رکھ کوشش کرو باواز بلند صلوات کافی حضرات تشریف فرما ہو صلوات دا پڑھنا عظیم عبادت ہے مل کے باواز بلند صلوات نعرہ تکبیر زندہ و سلامت رہو نعرہ تکبیر نعرہ رسالت نعرہ رسالت نعرہ حیدری حیدری حسینیت یزیدیت آل محمد دشمن تلانات باواز بلند صلوات کوشش کرو اپنے گناہ دی معافی کیتے پھر بھی بابا سے بلند صلوات پڑھو ماشاء اللہ لا حول ولا قوة الا بالله العلی العظیم بسم اللہ بلند صلوات الحمدللہ رب العالمین والصلاة والسلام على المتقین والجنة للمؤمنین سونی صلوات ملگان نبیان وادم بین الماء وطین السلام و سلام علی سید دل جلیلۃ المخدومۃ المحرومۃ وعلی احسان معصوم المسموم على حسین الغریب آدھا پیان دو کٹھے پتار غریب چائے تے وچ کربل دے ہائے وہ سہریاں والا دوجا سونیاں دا سلطان
بسم اللہ الرحمن الرحیم ذکر علی نبادہ بلند صلوات مالک تو ٹرایا قبول فرماویں کوئی زیادہ دیر نہیں اپنی مجلس نو مکمل کرن دی خاطر کائنات دے رسول دا فرمان اللہ دا وہ نبی پہ فرمائندا ہے جس دی جتی دا صدقہ اللہ دی ذات نے کائنات تخلیق کیتی توجہ حسنین دا پاک نانا پہ فرمائندے جڑا بندہ میرے حسین دی زیارت کرسی او بندہ ای سمجھے میں محمد دی زیارت کیتی توجہ یعنی جڑا بندہ میرے حسین دی زیارت کرسی او بندہ ہی سمجھے میں نبی دی زیارت کیتی ہے جیڑا بندہ میں نبی دی زیارت کرسی او بندہ ہی سمجھے میں عرشاں تے اللہ دی زیارت کیتی اگر سرکار فرمائے جیڑا بندہ میرے حسین دی زیارت کرسی میں اللہ دا سچا نبی ہو کے بیاداں او دس مقبولہ حجا دا ثواب گنسی بات ہی سمجھ آئی معصوم پہ فرمائے نے جڑا بندہ میرے حسین دی زیارت کرسی او دس مقبولہ حجاں دا ثواب لئی سی کول بیٹھے آئیں چھوٹی امی او فرمائے نے یا رسول اللہ دس مقبولہ حجاں دا ثواب ہک حسین دی زیارت کائنات دے نبی دے چہرے تے جلال آئے سرکار فرمائے نے جے بول پئیے تے وت وی مقبولہ حجاں دا ثواب اس آگیا یا رسول اللہ وی مقبولہ حجاں دا ثواب سرکار فرمایا تری اس آگیا اتنا ثواب سرکار فرمایا سٹھ مقبولہ حجاں دا ثواب ہک حسین دی زیارت دے بدلے جدوں خاموش تھی گئی سرکار فرمایا دن چپ کیوں کر گئی ہیں بلندی کیوں نہیں آدھی یا رسول اللہ جڑا اس ثواب دسے حسین دی زیارت دا اے اپنی مرضی نال دسے یا اس وچ اللہ دی بھی مرضی شامل ہے آواز محمد آندا ہے اجا بھی میرے تے شک کر دیے میں اللہ دا نبی ہو کے پیادا سٹھ نہیں ستر مقبولہ حجاں دا ثواب ہے اور حج بھی عام نہیں انہاں حجاں دا ثواب ہے جیڑا حاجی جس حاجی حج یا میں محمد دے رلے کیتا ہوئے یا میں بھرا علی دے رلے کیتا ہوئے یعنی اتنی عظمت شہداء کربلا دی زیارت دی اور سرکار محمد پہ فرمائے دن جیڑا بندہ مشہد میرے رضا دی ذری چمسی او بندہ سمجھے میں ماں دے شکم وچ ہن بہر آیا توجہ ہے یعنی اتنا ثواب سرکار دی زیارت ہے آج ہے سات محرم سیوا جو ڈیئے جہاں دین نو اصغر تے سکینہ دا پانی بند ہوئے کوشش کرائے جو ایک دو ہنجو آ جاون ساڑی بخشش دا سبب بن جاوے کوئی بندہ لکھ فضائل پڑھے نا دو بیبیاں ایک جنت البقیہ چوان دیے ایک شام چوان دیے ساڑے فضائل سنن نہیں آنیاں او صرف اور صرف اس انتظار چھونیاں جو پڑھنا لا پڑھے جو میرا حسین کتنا اوکھا گھوڑے دلت ہے کوشش کیتی کرو جو دو چار ہنجو مظلوم دے غم میں چاوینجن اللہ دی کائنات دے جس تو بڑی عبادت کوئی نہیں آج اس یتیم دی یتیمی پڑھنی ہے جیڑا پہلا کائنات دے بے وارث بن رہا کٹھا ہے
ਕੋਸ਼ਿਸ਼ ਕਰਦਾ ਕਿ ਉੱਤੇ ਕੋ ਹਸ਼ਮ ਦੇ ਯਤੀਮ ਦੀ ਯਤੀਮੀ ਸੁਣਾਵਾਂ। ਜਵਾਨਾਂ ਨੂੰ ਸਮਝ ਨਹੀਂ ਆਉਂਦੀ, ਅੱਲਾ ਜਾਣੇ ਕਿਹੜੇ ਜੁਰਮ ਵਿੱਚ ਮੁਸਲਮਾਨਾਂ ਹਸ਼ਮ ਦੇ ਮਈਅਤ ਤੇ ਤੀਰ ਮਾਰੇ ਆਏ। ਤਰੇ ਸਾਲ ਦਾ ਸੀ ਨਹਾਈ ਸ਼ਹਿਜ਼ਾਦੇ ਕਾਸਮ ਦਾ ਜਦ ਪਿਓ ਨੂੰ ਜ਼ਹਿਰ ਮਿਲੀ, ਜਦ ਹਸਨ ਨੂੰ ਜ਼ਹਿਰ ਮਿਲੀ ਹੈ ਨਾ, ਤੇ ਦੀਵਾਰਾਂ ਦੇ ਆਸਰੇ ਤੇ ਨਾਨੇ ਦੀ ਕਬਰ ਤੇ ਆਏ, ਰੋ ਕੇ ਫਰਮਾਉਂਦੇ ਨਾਨਾ ਤੇਰੀ ਅਜ਼ਮਤ ਦੀ ਕਸਮ ਹੈ, ਜਿਹੜੀ ਅੱਗੇ ਜ਼ਹਿਰ ਮਿਲਦੀ ਰਹੀ ਨਾ ਪੁੱਤਰ ਬਚਦਾ ਹੈ, ਜਿਹੜੀ ਹੁਣ ਮਿਲੀ ਹੈ ਨਾ ਨਾਨਾ ਜ਼ਹਿਰ ਬਹੁ ਖਤਰਨਾਕ ਹੈ, ਬਚਣਾ ਕੋਈ ਨਹੀਂ। ਨਾਨਾ ਤੇਰੀ ਕਬਰ ਤੇ ਆਇਆ, ਪੁੱਛਣ ਆਇਆ, ਅਗਰ ਹੁਸੈਨ ਮੇਰਾ ਮਈਅਤ ਲੈ ਕੇ ਆਵੇ ਮੈਂ ਕਬਰ ਦੀ ਜਾ ਦੇਸੇ, ਤੇ ਨਬੀ ਦੀ ਕਬਰ ਹਲ ਗਈ ਹੈ। ਰੋ ਕੇ ਫਰਮਾਉਂਦੇ ਹਸਨ ਬਚੜਾ, ਅਗਰ ਕੋਈ ਆਵਣ ਦੇ ਵੀ ਨਾ ਤਾਂ ਲਗਾ ਆਵੇ। ਔਰ ਨਾਨੇ ਦੀ ਕਬਰ ਤੋਂ ਉੱਠਣ, ਮਾਂ ਦੀ ਕਬਰ ਤੇ ਜੰਨਤ ਬਕੀ ਆਏ, ਰੋ ਕੇ ਫਰਮਾਉਂਦੇ ਨਾ ਮਾਂ ਅਮਾ ਅਮੀਰ ਪੁੱਤਰ ਨੂੰ ਜ਼ਹਿਰ ਮਿਲ ਗਈ ਹੈ। ਅਮਾ ਨਾਨੇ ਕੋਲ ਗਿਆ, ਕਬਰ ਦੀ ਜਾ ਮੰਗੀ ਹੈ, ਨਾਨੇ ਆਖਿਆ ਅਗਰ ਕੋਈ ਆਵਣ ਦੇ ਵੀ ਤਾਂ ਲਗਾ ਆਵੇ। ਅਮਾ ਪੁੱਛਣ ਆਇਆ, ਅਗਰ ਨਾਨੇ ਕੋਲ ਕਬਰ ਦੀ ਜਾ ਨਾ ਹੋਵੇ ਤੂੰ ਮੈਂ ਕੋਈ ਕਬਰ ਦੀ ਜਾ ਦੇਸੇ। ਬੀਬੀ ਰਾਜ ਰੁਨੀ ਹੈ, ਰੋ ਕੇ ਫਰਮਾਉਂਦੇ ਨੇ ਬਚੜਾ ਜ਼ਰੂਰੀ ਹੈ ਜੋ ਕਫਨ ਦੋ ਪੌਣੇ ਲਈ, ਪਹਿਲੀ ਦਫ਼ਾ ਮਾਂ ਕੋਲ ਲਗਾ, ਹੁਣ ਦੀਵਾਰਾਂ ਦੇ ਆਸਰੇ ਤੇ ਘਰ ਆਇਆ ਮੇਰਾ ਦੂਜਾ ਇਮਾਮ। ਰੋ ਕੇ ਫਰਮਾਉਂਦੇ ਨੇ ਫਰਵਾ ਜੀ ਮੌਲਾ, ਫਰਵਾ ਮੈਂ ਕੋ ਜ਼ਹਿਰ ਮਿਲ ਗਈ ਹੈ, ਇਹ ਜ਼ਹਿਰ ਦਿੱਤਾ ਕਈ, ਇਹ ਸਰਕਾਰ ਦੀ ਜ਼ੌਜਾ ਜਿਹਦਾ ਨਾਂ ਚੌਦਾ ਬਿਨ ਅਸ਼ਸ ਕੁੰਦੀ। ਜਦੋਂ ਇਮਾਮ ਨੂੰ ਜ਼ਹਿਰ ਦਿੱਤਾ ਸੀ ਨਾ, ਐਵੇਂ ਖੀਰ ਪੇਸ਼ ਕੀਤਾ, ਹਸਨ ਦੀਆਂ ਅੱਖੀ ਵਸੀਆਂ ਹਨ। ਰੋ ਕੇ ਫਰਮਾਉਂਦੇ ਨੇ ਚੌਦਾ, ਕਿਆ ਮੈਂ ਤੇਰਾ ਚੰਗਾ ਇਮਾਮ ਨਹੀਂ, ਕਿਆ ਮੈਂ ਤੇਰਾ ਚੰਗਾ ਸ਼ੌਹਰ ਨਹੀਂ? ਆਦੇ ਤੇਰੇ ਤੋਂ ਚੰਗਾ ਇਮਾਮ ਵੀ ਕੋਈ ਨਹੀਂ, ਤੇਰੇ ਤੋਂ ਚੰਗਾ ਸ਼ੌਹਰ ਵੀ ਕੋਈ ਨਹੀਂ, ਰਾਜ ਰੁਨਾ ਹੈ ਕਾਸਮ ਦਾ ਬਾਬਾ। ਰੋ ਕੇ ਫਰਮਾਉਂਦੇ ਜੇ ਚੰਗਾ ਸ਼ੌਹਰ ਨਹੀਂ ਵਾਤ ਮੇਰਾ ਕਾਸਮ ਯਤੀਮ ਕਿਉਂ ਕਰਦੀ ਹੈ? ਇਹ ਗੁੱਟ ਭਰਿਆ ਨਾ ਬਾ ਬਲੀਏ ਸੈਯਦਾ ਦਾ ਫਰਮਾ, ਮੈਂ ਕੋ ਜ਼ਹਿਰ ਮਿਲ ਗਈ ਹੈ, ਮੈਂ ਕੋ ਬਿਸਤਰ ਬਣਾ ਦੇ। ਕਾਸਮ ਦੀ ਮਾਂ ਬਿਸਤਰ ਬਣਾਇਆ ਹੈ, ਮੈਂ ਦੱਸਣਾ ਚਾਹਨਾ ਜੋ ਕਾਸਮ ਯਤੀਮ ਕਦਾ ਥਿਆ ਹੈ, ਤਰੇ ਸਾਲ ਦਾ ਕਾਸਮ। ਇਮਾਮ ਫਰਮਾਉਂਦੇ ਫਰਵਾ ਮੇਰਾ ਕਾਸਮ ਕਿੱਥੇ? ਬੀਬੀ ਆਦੀ ਸੁੱਤਾ ਪਏ। ਇਮਾਮ ਫਰਮਾਉਂਦੇ ਔਲਾਦ ਮਾਂ ਪਿਓ ਦੇ ਦਿਲ ਦੀ ਠੰਡਕ ਹੁੰਦੀ ਏ, ਮਿੰਨਤ ਕਰਦਾ ਸੁੱਤੇ ਹੋਏ ਕਾਸਮ ਨੂੰ ਮੇਰੇ ਸੀਨੇ ਤੇ ਸਮਾ, ਮਤਾ ਜ਼ਹਿਰ ਦਾ ਅਸਰ ਬੁਝਦਾ ਹੋਵੇ। ਉਸੀ ਮਾਂ ਪੁੱਤਰ ਨੂੰ ਚਾਹ ਕੇ ਪਿਓ ਦੇ ਸੀਨੇ ਤੇ ਸਮਾਇਆ, ਤੜਪ ਕੇ ਉੱਠਿਆ, ਰੋ ਗਿਆ ਦਾ ਅੰਮਾ ਡਾਢੀ ਗਰਮ ਜਾ ਨਹੀਂ। ਬੀਬੀ ਅਕਲ ਮਾਰ ਗਿਆ ਦੀ ਨਾਵੇ ਕਾਸਮ ਗਰਮ ਜਾ ਨਾ, ਪਿਓ ਦਾ ਸੀਨਾ ਹੀ ਤਾਂ ਬਾਬਾ ਲਾਂਝੇ ਦਾ ਮਹਿਮਾਨ ਨਹੀਂ। ਇਮਾਮ ਫਰਮਾਉਂਦੇ ਫਰਵਾ ਲੱਗੀ ਵੰਜ, ਮੇਰੀਆਂ ਭੈਣਾਂ ਨੇ ਤਲਾ ਦੇ ਆ ਜੋ ਮੇਰਾ ਬਿਰਾ ਜ਼ਹਿਰ ਮਿਲ ਗਈ ਹੈ ਹਸਨ ਨੂੰ। ਹੁਣ ਜਨਾਬ ਫਰਵਾ ਪਹਿਲਾ ਕਦਮ ਚਾਹੇ ਨਾ ਜੋ ਘਰ ਤੋਂ ਬਾਹਰ ਕਦਮ ਰੱਖਾਂ, ਤੋੜੇ ਤਰੇ ਸਾਲ ਦਾ ਆ ਮਾਂ ਦੇ ਦਾਮਨ ਨੇ ਹੱਥ ਪਾਇਆ, ਰੋ ਰੋ ਕੇ ਪਿਆਦਾ ਅੰਮਾ ਪੁੱਤਰਾਂ ਦੇ ਜੀਨੇ ਮਾਵਾਂ ਬਹਿਰ ਨਹੀਂ ਆਨੀਆਂ। ਅੰਮਾ ਮੈਨੂੰ ਵੇਖੇ ਨਾ, ਮੈਂ ਤੇਰਾ ਕਾਸਮ ਨਹੀਂ ਜੀਂਦਾ। ਅੰਮਾ ਮੈਂ ਵਹਿਣਾ ਬੀਬੀ ਆਦੀ ਨਵੇਂ ਲਾਲ, ਖੁਸ਼ੀ ਦੀ ਖਬਰ ਹੋਰ ਹੁੰਦੀ ਏ, ਗਮ ਦੀ ਇਤਲਾਹ ਬਈ ਹੁੰਦੀ ਏ। ਤੜਫ ਗਿਆ ਦਾ ਅੰਮਾ ਵਤ ਮੇਰੀ ਸ਼ਕਲ ਇੰਜ ਬਣਾ, ਮੇਰੀਆਂ ਫੁੱਫੀਆਂ ਪੁੱਛਣਾ ਨਾ ਪਵੇ। ਉਹ ਮਾਤਮੀਆਂ ਬੀਬੀ ਪਹਿਲੇ ਪਹਿਲੇ ਪੁੱਤਰ ਦੇ ਵਾਲਾਂ ਚ ਖਾਕ ਪਾਈਏ, ਵਾਤਾ ਸਤਾਈ ਨਾ ਉਲਟੀਆਂ, ਤੜਫ ਗਏ ਹਸਨ ਗੁਫਤਰਾ ਬਿਮਾਰੀ ਭੁੱਲ ਗਈਏ। ਰੋ ਕੇ ਫਰਮਾਉਂਦੇ ਫਰਵਾ ਮੇਰੇ ਜੀਦਿਆਂ ਤਾਂ ਯਤੀਮ ਨਾ ਬਣਾ। ਹੁਣ ਕਾਸਮ ਪਹਿਲਾ ਕਦਮ ਚਾਹਿਆ, ਦਿਲ ਸੁਚੇਂਦਾ ਆਉਂਦਾ ਜੋ ਫੁੱਫੀਆਂ ਕਿਵੇਂ ਦੱਸਣ ਜੋ ਮੇਰੇ ਪਿਓ ਨੂੰ ਜ਼ਹਿਰ ਮਿਲ ਗਈ ਏ। ਦਰਵਾਜ਼ੇ ਦੇ ਬਾਹਰੋਂ ਮਿੱਟੀ ਤੇ ਬਹਿ ਗਿਆ ਏ। ਇਦੋਂ ਅੱਧ ਰਾਤ ਦਾ ਟਾਈਮ ਆਈ ਨਾ ਤੇ ਜਨਾਬ ਜ਼ੈਨਬ ਨੂੰ ਖਾਬ ਆਇਆ। ਬੀਬੀ ਆਦੀ ਅੰਮਾ ਫਿਜ਼ਾ ਦੁਆ ਕਰ ਮੇਰਾ ਖਾਬ ਸਹੀ ਨਾ ਹੋਵੇ, ਅੰਮਾ ਮੈਂ ਖਾਬ ਦਿੱਠਾ ਹੈ ਮੇਰੀ ਮਾਂ ਦੀ ਝੋਲੀ ਨੂੰ ਬਾਹ ਲੱਗ ਗਈ ਏ, ਅੰਮਾ ਮੈਂ ਖਾਬ ਦਿੱਠਾ ਹੈ ਮੇਰੇ ਮਾਂ ਦੇ ਬਾਗ ਤੇ ਲੁੱਟ ਪੈ ਗਈ ਏ। ਇਦੋਂ ਜਨਾਬ ਫਿਜ਼ਾ ਦਾ ਕਦਮ ਬਾਹਰ ਆਇਆ ਨਾ, ਬਿਸਮਿਲ੍ਲਾ ਪੜ੍ਹ ਕੇ ਦਰਵਾਜ਼ਾ ਖੋਲਿਆ, ਡਿੱਠਾ ਗਿਆ ਹੈ ਤਰੇ ਸਾਲ ਦਾ ਬੱਚਾ ਹੈ, ਵਾਲਾਂ ਚ ਖਾ ਕੇ ਆਸਤੀਨਾ ਉਲਟੀ ਹੋਈਆਂ। ਜਨਾਬ ਫਿਜ਼ਾ ਕਰੀਬ ਆ ਕੇ ਫਰਮਾਉਂਦੇ ਨੇ ਬੱਚਾ ਬੜਾ ਜਲਦੀ ਆਇਆ, ਅਜਾ ਤਾਂ ਮੇਰੀਆਂ ਸੈਣੀ ਨਮਾਜ਼ ਤਹੱਜਦ ਹੀ ਨਹੀਂ ਪੜੀ, ਤੂੰ ਘਰ ਵਾਲ ਵਾਂਗ ਸੁਬਹ ਆਵੀ, ਜਿਹੜੀ ਸ਼ਹਿ ਮੰਗਸੇ ਮੈਂ ਅਲੀ ਦੀਆਂ ਧੀਆਂ ਕੋਲੋਂ ਲੈ ਦੇਸਾਂ। ਜਿਹਦਾ ਫਿਜ਼ਾ ਜੁਮਲੇ ਆ ਕੇ ਨਾ ਤੇ ਕਾਸਮ ਸਾਹਿਬ ਨੂੰ ਚੁੰਬਸ ਦੇ ਕੇ ਆਦਾ, ਅੰਮਾ ਮੈਂ ਕੋਈ ਸਵਾਲੀ ਆ,
अम्मा मैं तामीर प्यो दा अमीर पुत्रा अम्मा मैं दसन आया मेरे प्यो नु जहर मिल गई है और शियो जदा जहर दा नाम आया न तफिसा इन जाइए जिमे झिक दा पानी आंदा है रो के फरमाने ज़ैनब बछड़ा भाजा तेरा ख्वाब सही है बदरिया सदा ना आई फिरान जहर मिल गई है और मैं दियालिया कासम नु चाया है रो के फरमाने कासम ए हालत कै बनाई है आधे अम्मा बीबी आधी आस्तीन कहे उठे नहीं रो क्या दे अम्मा गिरबान कहे चाक की तई का समा दे अम्मा बीबी आधी रो क्या दे अम्मा ज्यादा सवाल न कर मेरा प्यो लाजे दा मेहमान है और इधर वाली दिया दिया टुरियन ओ जवान ना इधर हसन मालन खून दी सतवी उठी आइए ते रो के फरमाए दिन फरवा दरवाजे तो पता कर मेरिया भेड़ा आनिया पियां नहीं कोई ना ਜਦਾਂ ਜਨਾਬੇ ਫਰਵਾ ਡਿੱਠਾ ਨਾ ਤਾਂ ਰੋ ਕੇ ਆਦੀ ਮੌਲਾ ਭੇੜਾ ਭਜਦੀਆਂ ਆਣੀਆਂ ਨੀ ਰੋ ਕੇ ਫਰਮਾਇਦਨ ਫਰਵਾ ਜਲਦੀ ਕਰ ਵਤ ਮੇਰੇ ਜਿਗਰ ਦੇ ਟੁਕੜੇ ਲੁਕਾ ਮਾਤਾ ਜ਼ੈਨਬ ਨਾ ਵੇਖੇ ਬੀਬੀ ਦੇ ਜੁਮਲੇ ਨਾ ਇਹਨਾਂ ਮੁੱਕੇ ਨਾ ਇਹ ਜਨਾਬੇ ਜ਼ੈਨਬ ਦਾ ਪਹਿਲਾ ਕਦਮ ਮਾਂ ਦੀ ਹਵੇਲੀ ਦੇ ਅੰਦਰ ਆਇਆ ਹੈ ਰੋ ਰੋ ਕੇ ਪਿਆ ਦੀ ਆਈ ਭਰਜਾਈ ਨਾ ਲੁਕਾ ਮੈਂ ਹੱਥਾਂ ਤੇ ਝਲੇ ਨੀ ਆ ਮੈਂ ਬਾਬੇ ਗੁਫੇ ਪੱਟੀਆਂ ਬੰਦੀ ਰਹੀਆਂ ਮੈਂ ਮਾਂ ਦੇ ਜ਼ਖਮੀ ਫਾਸੇ ਦੇ ਪੱਟੀਆਂ ਬੰਦੀ ਰਹੀਆਂ ਮੇਰਾ ਅਮੀਰ ਫਿਰਾ ਹੈ ਰੋ ਰੋ ਕੇ ਪਿਆ ਦੀ ਅਮੀਰ ਫਿਰਾ ਜ਼ਹਿਰ ਕਹਿ ਦਿੱਤੀ ਹੈ ਸੈਯਦਾ ਦੇ ਦੱਸੋ ਸਾਰੇ ਸੱਜਣ ਆ ਗਏ ਅਬਦੁੱਲਾ ਆਇਆ ਖੜਾ ਹੈ ਹੁਸੈਨ ਆਏ ਖੜੇ ਹਨ ਅਕਬਰ ਹਰ ਕੋਈ ਆਇਆ ਖੜਾ ਹੈ ਹਸਨ ਤੜਪ ਕੇ ਫਰਮਾਉਂਦੇ ਸਾਰੇ ਜੋ ਆਏ ਮੇਰਾ ਅਬਾਸ ਨਹੀਂ ਆਇਆ ਜਦਾ ਲਫ਼ਜ਼ ਅਬਾਸ ਆਇਆ ਨਾ ਹੁਸੈਨ ਰੋ ਕੇ ਫਰਮਾਇਦਨ ਇੱਕ ਵਾਰ ਨਹੀਂ ਨੌ ਵਾਰ ਮੇਰੇ ਕੋਲ ਆਈ ਰੋ ਰੋ ਕਿਆ ਦਾ ਅੱਲਾ ਦੇ ਨਾਂ ਤੇ ਫਿਰਾ ਦਾ ਕਾਤਲ ਦਸਾ ਮੈਂ ਅਬਾਸ ਵੀ ਜੀਂਦਾ ਹੋਵਾਂ ਹਸਨ ਦਾ ਕਾਤਲ ਵੀ ਜੀਂਦਾ ਹੋਵੇ ਜਵਾਨਾ ਗੁਸਲ ਕਫਨ ਹੋ ਗਿਆ ਇਹ ਕਾਇਨਾਤ ਵਿੱਚ ਪਹਿਲਾ ਮਜ਼ਲੂਮ ਲੋਕ ਅਮੀਰ ਸੱਦਦੇ ਨਾ ਇਨਸਾਫ ਨਾਲ ਦਸਾ ਅਮੀਰ ਉਹ ਹੁੰਦਾ ਹੈ ਜਿਹੜਾ ਕਫਨ ਧੋ ਪਾਵੇ ਜਦੋਂ ਮੇਰੇ ਮੌਲਾ ਦਾ ਜਨਾਜ਼ਾ ਘਰ ਤੋਂ ਬਹਿਰ ਆਇਆ ਹੈ ਇੱਕ ਕਮੀਨੀ ਔਰਤ ਖੱਚਰ ਤੇ ਸਵਾਰ ਆਈ ਜਿਸ ਕਾਸਮ ਦੇ ਪਿਓ ਦੇ ਜਨਾਜ਼ੇ 'ਚ ਪਹਿਲਾ ਤੀਰ ਮਾਰਿਆ ਹੈ ਉਹ ਜਵਾਨਾਂ ਤੀਰ ਦਾ ਲੱਗਣਾ 70 ਕਮਾਣਾ ਤਰੁੱਟ ਪਈਆਂ ਠੀਕ ਹੈ ਯਤੀਮ ਜਦ ਆਖਰੀ ਵੇਲਾ ਵਿਦਾ ਕਰਕੇ ਹਸਨ ਮੌਲਾ ਫਰਮਾਇਆ ਹੁਸੈਨ ਇਹ ਮੇਰਾ ਕਾਸਮ ਹੈ 3 ਸਾਲ ਦਾ ਇਹ ਬੜਾ ਨਫੀਸ ਪੁੱਤਰ ਹੈ ਇਹ ਬੜਾ ਅਮੀਰ ਪੁੱਤਰ ਹੈ ਮੇਰੇ ਕਾਸਮ ਦੀ ਫਾਰਤ ਹੋਵੀ ਜਵਾਨਾਂ ਮਿਲ ਗਈ ਫਾਰਤ ਹਸਨ ਦਾ ਯਤੀਮ ਪਲਣ ਲੱਗ ਪਿਆ ਹਰ ਕਹਿ ਗੁਰ ਪੁੱਤਰ ਪਿਆਰੇ ਹੁੰਦੇ ਨੇ ਮਗਰ ਜਿਹੜਾ ਯਤੀਮ ਹੋਵੇ ਨਾ ਜਾਂਦਾ ਪਿਓ ਨਾ ਹੋਵੇ ਉਹ ਮਾਵਾਂ ਪੁੱਤਰਾਂ ਬੜੇ ਅਜੀਬ ਰੰਗ 'ਚ ਪਲੇ ਨਹੀਂ ਬੜਾ ਅਮੀਰ ਪੁੱਤਰਾ ਜਨਾਬੇ ਫਰਵਾ ਦਾ ਕਾਸਮ ਜਦੋਂ 7 ਸਾਲ ਦਾ ਕਾਸਮ ਹੋਇਆ ਨਾ ਤੇ ਜਲਦੀ ਦੇ ਨਾਲ ਇੱਕ ਦਿਨ ਘਰ ਤੋਂ ਬਹਿਰ ਗਏ ਵੱਤ ਘਰ ਆਏ ਰੋ ਕੇ ਫਰਮਾਏ ਦਿਨ ਚਾਚਾ ਅਬਾਸ ਜੀ ਕਾਸਮ ਚਾਚਾ ਮੈਂ ਮਿੰਨਤ ਕਰੇ ਨਾ ਮੈਂ ਜੰਗ ਦਾ ਫਨ ਸਿਖਾਓ ਗਾਜ਼ੀ ਦੀਆਂ ਅੱਖੀ ਵਸ ਪਈਆਂ ਰੋ ਕੇ ਫਰਮਾਏ ਦਿਨ ਕਾਸਮ ਏਡਾ ਜਲਦੀ ਜੰਗ ਦਾ ਫਨ ਕਿਉਂ ਸਿੱਖਦਾ ਹੈ ਰੋ ਕੇ ਚਾਚੇ ਦੇ ਸਾਹਮਣੇ ਹੱਥ ਬੰਨ ਗਿਆ ਦਾ ਬਾਜ਼ਾਰ ਵਿੱਚ ਪਿਓ ਦੇ ਕਾਤਲ ਵੇਖਾਇਆ ਅਦੇ ਬਾਜ਼ਾਰ ਵਿੱਚ ਪਿਓ ਦੇ ਕਾਤਲ ਵੇਖਾਇਆ ਮੈਂ ਚਾਹੁੰਦਾ ਜੋ ਮੈਂ ਤਰੀਕਾ ਜੰਗ ਸਿੱਖਾ ਜਵਾਨਾ ਉਹ ਚੜ ਪਿਆ ਡੀ ਹੋ ਗਿਆ ਜਵਾਨ ਇਹਦੇ ਬਾਰੇ ਤਾਰੀਖ ਚ ਆਇਆ 13 ਸਾਲ ਦੀ ਉਮਰ ਆਈ ਨਾ ਸ਼ਹਿਜ਼ਾਦੇ ਦੀ ਮਾਂ ਦੀ ਝੋਲੀ ਚ ਹੀ ਸਮਦਾ ਹਾਂ ਤੇ ਮਾਂ ਦੇ ਹੱਥੋਂ ਹੀ ਖਾਣਾ ਖਾਂਦਾ ਇਤਨਾ ਨਫੀਸਾ ਹੁਸੈ ਹਸਨ ਦਾ ਯਤੀਮ ਦਾਮੀ ਵਾਲੀ ਰਾਤ ਆਈ ਨਾ ਤਾਂ ਹਰ ਬੀਬੀ ਪੁੱਤਰ ਨੂੰ ਤਿਆਰ ਬੈਠੀ ਕਰਦੀ ਆਈ ਕੋਈ ਆਦੀ ਆਈ ਅਕਬਰ ਕਾਸਮ ਜੀਂਦਾ ਹੋਵੇ ਤਾਂ ਤੇਰੀ ਲਾਸ਼ ਖੈਮੇ ਆਵੇ ਕੋਈ ਬੀਬੀ ਆਦੀ ਆਈ ਉਹਨਾਂ ਮੁਹੰਮਦ ਜਾਂ ਕਾਸਮ ਜੀਂਦਾ ਹੋਵੇ ਤੁਹਾਡੀਆਂ ਲਾਸ਼ਾਂ ਖੈਮੇ ਆਵੇ ਉਹ ਜਵਾਨਾਂ ਤੋੜੇ 6 ਮਾਹ ਦਸ ਨਾ ਰਬਾਬ ਅਸਗਰ ਨੂੰ ਪਿਆ ਦੀ ਆਈ ਸਾਰਿਆਂ ਤੋਂ ਪਹਿਲੇ ਮੈਦਾਨ ਤੂੰ ਵਜੇ ਜੇ ਜਨਾਬੇ ਫਰਵਾ ਕਾਸਮ ਨੂੰ ਰੋ ਰੋ ਕੇ ਫਰਮਾਇਦੇ ਨੇ ਬਚੜਾ ਤੂੰ ਹੈ ਯਤੀਮ ਉਹ ਇਨ ਵਰਸਾ ਲੈ ਮੈਂ ਤੇਰੀ ਮਾਂ ਨਾ ਮਿੰਨਤ ਪਈ ਕਰਦੀ ਹਾਂ ਹਰ ਕੋਈ ਖੈਮੇ ਹੋਵੇ ਤੇਰੀ ਲਾਸ਼ ਖੈਮੇ ਆਵੇ
ਤੇਰੀ ਮਾਂ ਦੇ ਕਦਮਾਂ ਤੇ ਹੱਥ ਰਾ ਕੇ ਆਦਾ ਮਾਂ ਮੈਂ ਤੇਰਾ ਯਤੀਮ ਪੁੱਤ ਰੋ ਕੇ ਵਾਅਦਾ ਪਿਆ ਕਰਦਾ ਹਰ ਕਹਿਣ ਦੀ ਲਾਸ਼ ਖੈਮੇ ਅਸੀਂ ਅੰਮਾ ਤੇਰੇ ਬਚੜੇ ਦੀ ਲਾਸ਼ ਖੈਮੇ ਨਾ ਆਸੀ ਅੰਮਾ ਪਹਿਲੇ ਕਾਸਮ ਹੋਸ਼ਾਂ ਜਦਾਂ ਜ਼ੀਨ ਤੋਂ ਲਾਸ਼ਾਂ ਤੇ ਤਕਸੀਮ ਹੋਵੇ ਸਾਂ ਹੁਣ ਚਾਚੇ ਦੇ ਸਾਹਮਣੇ ਆਇਆ ਰੋ ਕੇ ਆਦਾ ਚਾਚਾ ਮੈਨੂੰ ਮੌਤ ਦੀ ਇਜਾਜ਼ਤ ਦੇ ਹੁਸੈਨ ਬਹਿ ਪਾਸੇ ਮੂੰਹ ਕੀਤਾ ਹੈ ਵਰਤ ਉੱਤੇ ਆਏ ਨਾ ਜਿੱਥੇ ਅਕਬਰ ਤੇ ਅਬਾਸ ਖੜੇ ਆਏ ਅਕਬਰ ਪਿਆ ਦੇ ਆਏ ਚਾਚਾ ਅਬਾਸ ਤੁਸਾਂ ਮੈਦਾਨ ਨਾ ਵੰਝੋ ਤੁਹਾਡੇ ਵੰਝਣ ਨਾਲ ਮੇਰੇ ਬਾਬੇ ਦੀ ਕਮਰ ਤਰੁੱਟਦੀ ਏ ਅਬਾਸ ਪੈ ਫਰਮਾਉਂਦੇ ਆਏ ਅਕਬਰ ਤੂੰ ਮੈਦਾਨ ਨਾ ਵਾਂਝ ਤੇਰੇ ਵੰਝਣ ਨਾਲ ਮੇਰੇ ਸਰਦਾਰ ਦੀ ਅੱਖੀ ਦਾ ਨੂਰ ਮੁੱਕ ਗਈ ਸੀ ਉਹ ਜਵਾਨਾਂ ਪਾਸੇ ਨਾਲ ਜੋ ਖੜਾ ਨਾ ਹਸਨ ਦਾ ਯਤੀਮ ਐਵੇਂ ਇੱਕ ਹੱਥ ਕਦਮ ਅਕਬਰ ਦੇ ਕਦਮਾਂ ਤੇ ਲਾਇਆ ਬੁਰਿਆ ਹੱਥ ਚਾਚੇ ਅਬਾਸ ਦੇ ਕਦਮਾਂ ਤੇ ਲਾ ਗਿਆ ਤੇ ਚਾਚਾ ਨਾ ਤੁਸਾਂ ਮੈਦਾਨ ਵੰਝੋ ਨਾ ਅਕਬਰ ਮੈਦਾਨ ਹੋਏ ਸੀ ਕਿਉਂਕਿ ਤੇਰੇ ਵੰਝਣ ਨਾਲ ਮੇਰੇ ਚਾਚੇ ਦੀ ਕਮਰ ਤਰੁੱਟਦੀ ਏ ਅਕਬਰ ਤੇਰੇ ਵੰਝਣ ਨਾਲ ਮੇਰੇ ਬਾਬੇ ਦੀ ਅੱਖੀ ਦਾ ਨੂਰ ਮੁੱਕਦਾ ਹੈ ਮੈਂ ਯਤੀਮ ਜੋ ਹਾਜ਼ਰ ਹਾਂ ਮੇਰੇ ਵੰਝਣ ਨਾਲ ਨਾ ਕਹਿੰਦੀ ਕਮਰ ਤਰੁੱਟ ਸੀ ਨਾ ਕਹਿੰਦੀ ਅੱਖੀ ਦਾ ਨੂਰ ਮੁਕਸੀ ਇਹ ਜੁਮਲਾ ਸੁਣਿਆ ਕਰਬਲਾ ਦੇ ਗਰੀਬ ਐਵੇਂ ਕਾਸਮ ਨੂੰ ਚਾਇਆ ਹੈ ਤੇ ਜਾ ਕੇ ਰੋ ਰੋ ਕੇ ਫਰਮਾਇਦੇ ਕਾਸਮ ਕਹਿ ਦੱਸੀ ਤੇਰੇ ਵੰਝਣ ਨਾਲ ਮੇਰਾ ਨੁਕਸਾਨ ਕੋਈ ਨਹੀਂ ਗਾਜ਼ੀ ਵੰਝੇ ਮੇਰਾ ਇੱਕ ਨੁਕਸਾਨ ਹੈ ਅਕਬਰ ਵੰਝੇ ਮੇਰਾ ਇੱਕ ਨੁਕਸਾਨ ਹੈ ਅਸਗਰ ਵੰਝੇ ਮੇਰਾ ਇੱਕ ਨੁਕਸਾਨ ਹੈ ਕਰਬਲਾ ਦਾ ਗਰੀਬ ਪਿਆਦਾ ਕਾਸਮ ਜਦਾ ਤੂੰ ਟੁਰ ਵੰਝਣਾ ਮੇਰੇ ਦੋ ਘਰ ਬੰਦ ਹੋ ਗਏ ਇੱਕ ਮੇਰੇ ਹਸਨ ਦੀ ਨਿਸ਼ਾਨੀ ਮੁੱਕ ਗਈ ਸੀ ਦੂਜਾ ਮੇਰੀ ਕੁਦਰਾ ਧੀ ਦਾ ਦਰਵਾਜ਼ਾ ਬੰਦ ਹੋ ਗਈ ਸੀ ਕਾਸਮ ਅੱਜ ਜੀਂਦਾ ਵਧਾ ਹੋ ਗਈ ਤਿਆਰੀ ਐਵੇਂ ਅਬਾਸ ਕਾਸਮ ਨੂੰ ਚਾਹ ਕੇ ਜ਼ੀਨ ਤੇ ਸਵਾਰ ਕਰਾਇਆ ਜਾਂ ਘੋੜਾ ਖੈਮੇ ਆਇਆ ਹੈ ਸੀਓ ਕਾਸਮ ਦਾ ਘੋੜਾ ਨਾ ਜਨਾਜ਼ਾ ਵਧਾ ਟੁਰਦਾ ਔਰਤਾਂ ਪੱਥਰਾਂ ਦੇ ਮਾਤਮ ਕੀਤੇ ਯਾ ਕਾਸਮ ਦੇ ਘੋੜੇ ਦੀ ਵਾਹ ਵਿੱਚ ਹੱਥ ਆਇਆ ਆਵਾਜ਼ਾਂ ਦਾ ਚੜਾ ਭੈਣ ਚੜਾਵਣ ਆਈ ਹੋਈ ਕਾਸਮ ਦਾ ਕੌਣ ਰੋ ਰੋ ਕੇ ਪਿਆ ਦੀ ਆਈ ਮੈਂ ਤੇਰੀ ਭੈਣਾ ਮੈਂ ਘੋੜੇ ਤੇ ਚੜਾਵਣ ਆਈਆਂ ਕਾਸਮ ਦਾ ਅੱਲਾ ਦੇ ਨਾ ਤੇ ਮੇਰੇ ਘੋੜੇ ਦੀ ਵਾਗ ਛੱਡ ਦੇ ਉਹ ਜਵਾਨਾ ਉਹ ਵੱਧ ਕਾਸਮ ਦੇ ਘੋੜੇ ਦੀ ਵਾਗ ਵਿੱਚ ਕਰ ਭਲਾ ਦੇ ਗਰੀਬ ਦਾ ਹੱਥ ਆਇਆ ਰੋ ਰੋ ਕੇ ਪਿਆ ਦਿਨ ਚੜਾ ਗਰੀਬ ਚਾਚਾ ਚੜਾਵਣ ਆਈ ਹੁਣ ਕਾਸਮ ਘੋੜੇ ਤੇ ਚੜਿਆ ਕਾਸਮ ਦੇ ਘੋੜੇ ਪਹਿਲਾ ਕਦਮ ਚਾਇਆ ਮਗਰੋਂ ਆਵਾਜ਼ ਆਉਂਦਾ ਕਾਸਮ ਇੱਕ ਵਾਰੀ ਵਾਲਾ ਉਹ ਸੀਆ ਉਹ ਜਿਹੜੇ ਵੇਲੇ ਹਸਨ ਦੇ ਯਤੀਮ ਦਿੱਤਾ ਹੈ ਪੁੱਪੀ ਜ਼ੈਨਬ ਦਾ ਬੁਰਕਾ ਲੱਥਾ ਹੋਇਆ ਆਦੀ ਵਧੀ ਆਈ ਨਾਨਾ ਇੱਕ ਵਾਰੀ ਕਰ ਜਵਾਨਾ ਵੱਤ ਘੋੜੇ ਚੌਥਾ ਕਦਮ ਨਾ ਉਚਾਇਆ ਜਾਂ ਮਗਰੋਂ ਵੱਤ ਆਉਂਦਾ ਕਾਸਮ ਇੱਕ ਵਾਰੀ ਵਾਲਾ ਹਾਲਤ ਗੇੜੀ ਏ ਬੀਬੀ ਕਸੂਮ ਝੋਲੀ ਵਧਾ ਕੇ ਆਦੇ ਕਾਸਮ ਮੇਰੀ ਝੋਲੀ ਖਾਲੀ ਏ ਕਾਸਮ ਅੱਜ ਕੋਈ ਮੇਰਾ ਵੀ ਪੁੱਤਰ ਹੋਵਿਆ ਮੈਂ ਕਰਬਲਾ ਦੇ ਮੈਦਾਨ ਚ ਦੇਵਾਂ ਮੈਂ ਅਲੀ ਦੀ ਖਾਲੀ ਝੋਲੀ ਅਲੀ ਦੀਆ ਹੁਣ ਕਾਸਮ ਪੁੱਠੀਆਂ ਸੋਹਣੀ ਜੰਗ ਵਧਾ ਕਰਦਾ ਜ਼ਖਮ ਲਾਉਣ ਦੇ ਚਾਰ ਪੁੱਤਰ ਮਾਰੇ ਜਿਹੜੇ ਵੇਲੇ ਦੇ ਪੁੱਤਰ ਮਰੇ ਨੇ ਬਗੈਰਤ ਬੜਾ ਬਹਾਦਰ ਆਏ ਪੁੱਤਰਨ ਮਰੀਂਦਾ ਡੇ ਕੇ ਇਸ ਬਗੈਰਤ ਗੁੜਲ ਛਾਇਆ ਇਦੋ ਅਰਜ਼ਤ ਮੈਦਾਨ ਛਾਇਆ ਉਦੋ ਗਾਜ਼ੀ ਇਮਾਮਾ ਲਹਾ ਕੇ ਬਿਰਾ ਦੇ ਕਦਮਾਂ ਤੇ ਰੱਖਿਆ ਰੋ ਰੋ ਗਿਆ ਦੇ ਮਾਂ ਦੀ ਚਾਦਰ ਦਾ ਵਾਸਤੇ ਹੁਣ ਮੈਂ ਇਜਾਜ਼ਤ ਦੇ ਮੈਂ ਜੰਗ ਲੜਦਾ ਗਾਜ਼ੀ ਆਦਾ ਹਰ ਮੋੜ ਤੇ ਮੈਂ ਇਜਾਜ਼ਤ ਮੰਗਦਾ ਰਿਹਾ ਏ ਉਹ ਮਲਾਉਣੇ ਜਿਹੜਾ 10,000 ਬੰਦੇ ਨਾਲ ਮੁਕਾਬਲਾ ਕਰਨ ਵਾਲਾ ਉਹ ਜਵਾਨਾ ਉਹ ਗਰੀਬ ਫਰਮਾਇਦੇ ਨਾ ਅਬਾਸ ਤੂੰ ਟਿੱਬੇ ਕਰ ਬਲਾ ਤੇ ਖੜਵਾਂ ਕਾਸਮ ਨੂੰ ਤਰੀਕੇ ਜੰਗ ਦਸਾਏ ਉਹ ਜਵਾਨਾ ਜਦਾ ਕਾਸਮ ਇਨ ਵੀ ਫਿਨਾਲ ਕੀਤਾ ਫੌਜ ਜਿਲਾ ਲੋ ਗਏ ਬਾਰਸ਼ ਪੱਥਰਾਂ ਦੀ ਕਰੋ ਉਹ ਜਵਾਨਾ ਪੱਥਰਾਂ ਦੀ ਬਾਰਸ਼ ਹੋਈਏ ਕਹਿ ਨੇਜ਼ਾ ਮਾਰਾ ਕਹਿ ਤੀਰ ਚਾ
نہ چھوٹ گئی ہے رو رو کے پیادا یتیم نوال یتیم سمجھ کے تے لاش یتیم تے آوانج او تین واسطے اکبر ہائے وہ صغر دا میری تا تلانا کبلا وانج کا سما دے میرے پاس گئے پیر جیل حسین میدان چاہے نہ باس دی علم دی قسمیں رو رو کے پیا دیا کتھ لتا میرے حسن دی نشانی بچڑا کہیں ٹکڑے چو آواز آئیے چاچا میں اتھ لتا کہیں پاسو آواز آئیے میں اتھ لتا ہوں حسین باغ چاہیے قاسم دے ٹکڑے چوڑنا شروع کی تیل یا ایک سامنے جوان نظر آیا جڑا قاسم دے ٹکڑے ودا چوڑتا سیدا دے کون میں غریب تے منت لاون والا آواز آندا میں تیرا بھرا سلا میں بچڑے دی لاش چواون آیا ہن ماں موکھے یا سوکھے قاسم دی لاش چاہیے او جوانو خیمے آ گئے ماں ڈٹھے رو گیا دی حسین میرے قاسم وفا نہیں کیتی رو رو کے پیا دن جے دفن دے چادر چ بچھائی اس کوئی ٹکڑا چیندی ہے چمدی ہے وت رکھدی ہے